ਹੈਲੋ ਦੋਸਤੋ, ਸਾਡੇ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਬਹੁਤ ਸਾਨੂੰ ਪਿਆਰ ਦੇ ਰਹੇ ਹੋ, ਉਹਦਾ ਵੀ ਤਹਿ ਦਿਲ ਨਾਲ ਤੁਹਾਡਾ ਸਵਾਗਤ ਹੈ। ਜਿੰਨੇ ਵੀ ਬੱਚਿਆਂ ਨੇ ਸਾਡੇ ਕੋਲ ਪੇਡ ਬੈਚ ਵਿੱਚ ਐਡਮਿਸ਼ਨ ਲੈ ਰੱਖਿਆ ਹੈ, ਉਹਨਾਂ ਵਾਸਤੇ ਜਿਹੜੀਆਂ ਹੈ ਕਲਾਸਾਂ ਜਿਹੜੀਆਂ ਹਨ ਉਹ ਸਟਾਰਟ ਹੋਣ ਜਾ ਰਹੀਆਂ ਹਨ ਕੱਲ੍ਹ ਜਾਂ ਪਰਸੋਂ ਤੋਂ। ਠੀਕ ਹੈ, ਉਹਨਾਂ ਵਾਸਤੇ ਸਿਰਫ ਇਹ ਫ੍ਰੀ ਆਫ ਕੋਸਟ ਰਹਿਣਗੀਆਂ ਕਲਾਸਾਂ। ਜਿਨ੍ਹਾਂ ਨੇ ਸਾਡੇ ਕੋਲ ਟਾਈਪਿੰਗ ਮਟੀਰੀਅਲ ਲੈ ਰੱਖਿਆ ਹੈ, ਸਿਰਫ ਇਹ ਕਲਾਸਾਂ ਜਿਹੜੀਆਂ ਹੈ ਉਹਨਾਂ ਵਾਸਤੇ ਜ਼ੂਮ ਮੀਟਿੰਗ 'ਤੇ ਚੱਲਣਗੀਆਂ। ਠੀਕ ਹੈ, ਉਹਦੇ ਵਿੱਚ ਸਾਰੀ ਦੀ ਸਾਰੀ ਗਾਈਡੈਂਸ ਤੁਹਾਨੂੰ ਦੇਵਾਂਗੇ ਕਿ ਤੁਸੀਂ ਐਗਜ਼ਾਮ ਪੇਪਰ ਦੇ ਵਿੱਚ ਤਿਆਰੀ ਕਿੱਦਾਂ ਕਰਨੀ ਹੈ। ਠੀਕ ਹੈ, ਅਤੇ ਉਸ ਤੋਂ ਬਾਅਦ ਐਗਜ਼ਾਮ ਪੇਪਰ ਵਿੱਚ ਤੁਹਾਡਾ ਮਾਈਂਡਸੈਟ ਕਿਵੇਂ ਰਹੇਗਾ, ਕਿਵੇਂ ਬੱਚੇ ਬੈਠੇ ਹੋਣਗੇ, ਤੁਹਾਨੂੰ ਕੀ ਮਾਈਂਡਸੈਟ ਨਾਲ ਕਰਨਾ ਹੈ, ਗਲਤੀਆਂ ਘੱਟ ਤੋਂ ਘੱਟ ਕਿੱਦਾਂ ਹੋ ਸਕਦੀਆਂ ਹਨ, ਅਤੇ ਤੁਹਾਡੀ ਸਪੀਡ ਜਿਹੜੀ ਹੈ ਜ਼ਿਆਦਾ ਤੋਂ ਜ਼ਿਆਦਾ ਕਿਵੇਂ ਵੱਧ ਸਕਦੀ ਹੈ। ਠੀਕ ਹੈ, ਅਤੇ ਟਾਈਪਿੰਗ ਦਾ ਫਾਰਮੂਲਾ ਆ ਚੁੱਕਿਆ ਹੈ। ਇਹ ਫਾਰਮੂਲਾ ਮੈਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਦਾ ਸੀਗਾ ਕਿ ਪੂਰੇ ਚਾਂਸ ਹੈ ਇਹੀ ਫਾਰਮੂਲਾ ਹੋਏਗਾ। ਅਤੇ ਦੇਖੋ ਲਗਭਗ ਜਿਹੜੀ ਸਾਡੀ ਕਹੀ ਹੋਈ ਗੱਲ ਹੁੰਦੀ ਹੈ ਉਹ ਸੱਚ ਰਹਿੰਦੀ ਹੈ। ਠੀਕ ਹੈ, ਤਾਂ ਇਹ ਹੀ ਸੇਮ ਟੂ ਸੇਮ ਚੀਜ਼ ਮੈਂ ਤੁਹਾਨੂੰ ਦੱਸੀ ਸੀਗੀ, ਅਤੇ ਉਹੀ ਸੇਮ ਚੀਜ਼ ਪਿਛਲੀ ਵੀਡੀਓ 'ਚ ਆ ਕੇ ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਫਾਰਮੂਲਾ ਦੱਸਿਆ ਸੀ, ਸੇਮ ਉਹੀ ਸਪੀਡ ਹੈ। ਬਸ ਤੁਹਾਡੇ ਵਾਸਤੇ ਖੁਸ਼ੀ ਦੀ ਗੱਲ ਇਹੀ ਹੈ ਕਿ ਐਕਸਲ ਅਤੇ MS ਵਰਡ ਜਿਹੜਾ ਹੈ ਨਹੀਂ ਪੁੱਛਿਆ ਜਾ ਰਿਹਾ। ਜਿਨ ਵੀ ਬੱਚਿਆਂ ਨੇ ਐਕਸਲ ਅਤੇ MS ਵਰਡ ਦੇ ਰੁਪੀਜ਼ ਦੇ ਦਿੱਤੇ ਸੀਗੇ ਸਾਨੂੰ, ਉਹਨਾਂ ਦੇ ਵਾਸਤੇ ਅਸੀਂ ਨਵਾਂ ਮਟੀਰੀਅਲ ਹੋਰ ਦੇ ਦਾਂਗੇ ਉਸੀ ਕੋਰਸ ਦੇ ਵਿੱਚ, ਕਿ ਜਿਹਦੇ ਵਿੱਚ ਤੁਹਾਡੀ ਜੋ ਹੈ ਰਿਕਵਰੀ ਹੋ ਜਾਏ। ਕਿਉਂਕਿ ਦੇਖੋ MS ਵਰਡ ਜਾਂ ਐਕਸਲ ਆ ਵੀ ਜਾਂਦਾ ਮੰਨ ਲਓ, ਤਾਂ ਫਿਰ ਆਪਣੀ ਤਿਆਰੀ ਨਹੀਂ ਹੁੰਦੀ ਤਾਂ ਫਿਰ ਵੀ ਗਲਤ। ਕੁਝ ਐਕਸਟਰਾ ਕਰ ਸਕਦੇ ਹਾਂ, ਕੁਝ ਛੱਡ ਨਹੀਂ ਸਕਦੇ। ਠੀਕ ਹੈ, ਹੁਣ ਫਿਰ ਗੱਲ ਕਰਦੇ ਹਾਂ ਕਿ ਸਪੀਡ ਆਫ ਕੈਲਕੂਲੇਸ਼ਨ ਕਿਵੇਂ ਹੋਏਗੀ। ਸਭ ਤੋਂ ਪਹਿਲੇ 10 ਮਿੰਟ ਦਾ ਟਾਈਮ ਮਿਲੇਗਾ। ਕਿੰਨੇ ਮਿੰਟ ਦਾ ਟਾਈਮ ਮਿਲੇਗਾ? 10 ਮਿੰਟ ਦਾ। ਠੀਕ ਹੈ, ਜਿਹੜੇ ਹੈਂਡੀਕੈਪਟ ਹੋਣਗੇ ਉਹਨਾਂ ਨੂੰ 15 ਮਿੰਟ ਦਾ ਟਾਈਮ ਮਿਲੇਗਾ। ਰਾਈਟ, ਇੰਨੀ ਗੱਲ ਕਲੀਅਰ ਕਰਦੇ ਹਾਂ। ਉਸ ਤੋਂ ਬਾਅਦ ਗੱਲ ਕਰਦੇ ਹਾਂ ਕਿ ਤੁਹਾਡੀ ਨੈਟ ਸਪੀਡ ਕਿਵੇਂ ਹੋਏਗੀ। ਤੁਹਾਡੀ ਜਿਹੜੀ ਵੀ ਗਰੋਥ ਸਪੀਡ ਆਏਗੀ ਉਹਦੇ ਵਿੱਚੋਂ ਤੁਹਾਡੀਆਂ ਮਿਸਟੇਕਸ ਮਾਈਨਸ ਕਰ ਦਿੱਤੀਆਂ ਜਾਣਗੀਆਂ। ਮੰਨ ਲਓ ਕਿ ਤੁਹਾਡੀ ਗਰੋਥ ਸਪੀਡ ਆ ਰਹੀ ਹੈ, ਮੰਨ ਲਓ ਤੁਸੀਂ 2400 ਕੀ ਸਟ੍ਰੋਕ ਮਾਰਤੇ। ਕਿੰਨੇ ਕੀ ਸਟ੍ਰੋਕ ਮਾਰਤੇ? 2400। ਕਿੰਨੇ ਮਿੰਟਾਂ ਵਿੱਚ? 10 ਮਿੰਟਾਂ ਦੇ ਵਿੱਚ। 2400 ਕੀ ਸਟ੍ਰੋਕ ਦਾ ਮਤਲਬ ਹੈ, ਦੇਖੋ 2400 ਕੀ ਸਟ੍ਰੋਕ ਹੈ, ਜਿੰਨੇ ਵੀ ਕੀ ਸਟ੍ਰੋਕ ਮਾਰੋ ਉਹਨੂੰ 50 ਨਾਲ ਭਾਗ ਕਰ ਲਿਓ। ਜਿੰਨੇ ਵੀ ਕੀ ਸਟ੍ਰੋਕ ਮਾਰੋ ਉਸ ਨੂੰ 50 ਨਾਲ ਡਿਵਾਈਡ ਕਰ ਲਿਓ ਤਾਂ ਤੁਹਾਡੀ ਸਪੀਡ ਆ ਜਾਏਗੀ। ਠੀਕ ਹੈ, ਤੁਹਾਡੀ ਗਰੋਥ ਸਪੀਡ ਆ ਜਾਇਆ ਕਰੇਗੀ। ਫਿਰ ਤੁਸੀਂ ਜਿੰਨੀਆਂ ਵੀ ਐਰਰ ਕੀਤੀਆਂ ਨੇ, ਮੰਨ ਲਓ ਤੁਸੀਂ 10 ਐਰਰ ਕੀਤੀਆਂ ਤਾਂ 38 ਤੁਹਾਡੀ ਸਪੀਡ ਆ ਜਾਏਗੀ। ਹੁਣ ਜਿਹੜੀ ਗਲਤੀ ਹੈ, ਦੇਖੋ ਇਹਦੇ ਵਿੱਚ ਨਾ ਜਿੰਨੇ ਵੀ ਐਗਜ਼ਾਮਸ ਹੁੰਦੇ ਆ ਨਾ, SSC ਦੇ, ਬੈਂਕ ਦੇ, ਰੇਲਵੇ ਦੇ ਜਾਂ ਕੋਈ ਹੋਰ ਡਿਪਾਰਟਮੈਂਟ ਦੇ, ਉਹਦੇ ਵਿੱਚ ਐਰਰ ਪਰਸੈਂਟ ਹੁੰਦੀ ਹੈ। ਐਰਰ ਪਰਸੈਂਟ ਮੈਂ ਦੇਖੋ ਕਈ ਬੱਚਿਆਂ ਦਾ ਡਾਊਟ ਹੋਏਗਾ, ਐਰਰ ਪਰਸੈਂਟ ਤੇ ਐਰਰ ਸਿੱਧੀ ਲੈਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਇਹ ਦਿਨ ਤੇ ਰਾਤ ਦਾ ਫਰਕ ਹੈ, ਧਿਆਨ ਰੱਖਿਓ। ਐਰਰ ਪਰਸੈਂਟ ਅਲੱਗ ਚੀਜ਼ ਹੈ, ਐਰਰ ਅਲੱਗ ਚੀਜ਼ ਹੈ। ਠੀਕ ਹੈ, ਹੁਣ ਦੇਖਿਓ ਮੇਰੀ ਗੱਲ, ਐਰਰ ਪਰਸੈਂਟ ਬਹੁਤ ਆਸਾਨ ਟਾਈਪਿੰਗ ਮੰਨੀ ਜਾਂਦੀ ਹੈ, ਅਤੇ ਸਿੱਧੀ ਐਰਰ ਜਿਹੜੀ ਹੈ ਉਹ ਬਹੁਤ ਟਫ ਟਾਈਪਿੰਗ ਮੰਨੀ ਜਾਂਦੀ ਹੈ। ਤਾਂ ਤੁਹਾਡੀ ਜਿਹੜੀ ਟਾਈਪਿੰਗ ਹੈ ਉਹ ਮੋਸਟ ਟਫੈਸਟ ਟਾਈਪਿੰਗ ਹੈ, ਮੋਸਟ ਟਫੈਸਟ। ਭਾਰਤ ਵਿੱਚ ਜਿੰਨੀ ਵੀ ਟਾਈਪਿੰਗ ਟੈਸਟ ਹੁੰਦੇ ਹੈ, ਇਹ ਫਾਰਮੂਲਾ ਸਭ ਤੋਂ ਟਫੈਸਟ ਮੰਨਿਆ ਜਾਂਦਾ ਹੈ ਜਿਹੜਾ ਚੰਡੀਗੜ੍ਹ ਐਗਜ਼ਾਮਸ ਲੈਂਦੇ ਹਨ। ਚੰਡੀਗੜ੍ਹ ਐਡਮਿਨ ਦੇ ਵਿੱਚ ਜਿੰਨੇ ਵੀ ਬੱਚੇ, ਜਿੰਨੇ ਵੀ ਸਿਲੈਕਸ਼ਨ ਹੋਏ ਸੀ 162 ਜਾਂ 152, ਸਾਰੇ ਦੇ ਸਾਰੇ ਬੱਚਿਆਂ ਦਾ ਐਡਮਿਸ਼ਨ ਸਾਡੇ ਕੋਲ ਸੀ। ਠੀਕ ਹੈ, ਇੱਕ ਇੱਕ ਬੱਚੇ ਦਾ ਫ਼ੋਨ ਨੰਬਰ, ਇੱਕ ਇੱਕ ਬੱਚੇ ਦਾ ਫੋਟੋ, ਇੱਕ ਇੱਕ ਬੱਚੇ ਦਾ ਰੋਲ ਨੰਬਰ ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਠੀਕ ਹੈ, ਹੁਣ ਦੇਖੋ ਮੰਨ ਲਓ ਕੋਈ ਬੱਚਾ ਐਜੇ ਵੀ ਹੋਣਗੇ ਜੋ 3000 ਕੀ ਸਟ੍ਰੋਕ ਲਾਉਂਦੇ ਹੋਣਗੇ। 3000 ਨੂੰ 50 ਨਾਲ ਡਿਵਾਈਡ ਕਰੋਗੇ, ਤੁਹਾਡੀ ਆ ਗਈ ਸਪੀਡ 60। ਮੰਨ ਲਓ ਇਸਨੇ 20 ਐਰਰ ਵੀ ਕਰਤੀਆਂ ਤਾਂ ਤੁਹਾਡੀ ਸਪੀਡ ਕਿੰਨੀ ਆ ਜਾਏਗੀ? 40 ਦੀ। ਅਸੀਂ ਤੁਹਾਨੂੰ ਦੱਸਾਂਗੇ, ਮੰਨ ਲਓ ਕਿਸੇ ਬੱਚੇ ਦੇ 1700 ਕੀ ਸਟ੍ਰੋਕ ਆ ਰਿਹਾ ਹੈ, 1600 ਕੀ ਸਟ੍ਰੋਕ ਆ ਰਿਹਾ ਹੈ, ਤਾਂ ਉਹਨਾਂ ਦੇ ਕੀ ਸਟ੍ਰੋਕ 2000 ਪਲੱਸ ਕਿੱਦਾਂ ਬਣ ਸਕਦੇ ਹੈ, ਪੇਪਰ ਕਿਵੇਂ ਪਾਸ ਹੋ ਸਕਦਾ, ਉਹ ਆਪਣੀ ਫ੍ਰੀ ਵਰਕਸ਼ਾਪ ਚੱਲੇਗੀ। ਬਿਲਕੁਲ ਬਸ ਚੱਲੇਗੀ ਉਹਨਾਂ ਵਾਸਤੇ ਜਿਨ੍ਹਾਂ ਨੇ ਸਾਡਾ ਪੇਡ ਮਟੀਰੀਅਲ ਲੈ ਰੱਖਿਆ ਹੈ। ਠੀਕ ਹੈ, ਪੇਡ ਮਟੀਰੀਅਲ ਲੈ ਰੱਖਿਆ ਹੈ। ਯਦੀ ਕੋਈ ਲੈਣਾ ਚਾਹੁੰਦਾ ਹੈ ਤਾਂ ਤੁਸੀਂ ਲੈ ਸਕਦੇ ਹੋ 70624 69779 ਤੇ WhatsApp ਕਰਕੇ ਆਪਦਾ ਮਟੀਰੀਅਲ ਲੈ ਸਕਦੇ ਹੋ। ਬਹੁਤ ਹੀ ਸ਼ਾਨਦਾਰ ਹੈ। ਜਿਹੜੇ ਚੰਡੀਗੜ੍ਹ ਐਡਮਿਨ ਵਿੱਚ ਪ੍ਰੀਵੀਅਸ ਪੇਪਰ ਆਏ ਸੀਗੇ ਉਹ ਵੀ ਸਾਰੇ ਇਨਕਲੂਡਡ ਹਨ, ਪ੍ਰੈਕਟਿਸ ਸੈੱਟ ਵੀ ਇਨਕਲੂਡਡ ਹਨ। ਬਹੁਤ ਹੀ ਸ਼ਾਨਦਾਰ ਸਿਲੇਬਸ ਜਿਹੜਾ ਹੈ ਉਹ ਬਣਾਇਆ ਹੋਇਆ ਹੈ। ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਕਿਸ ਦੀ, ਕਿ ਕਿਸ ਤਰ੍ਹਾਂ ਨਾਲ ਐਰਰ। ਦੇਖੋ ਕੋਈ ਵੀ ਤੁਸੀਂ ਵਰਡ ਵਿੱਚ ਗਲਤੀ ਕਰਤੀ, ਇਹਨੇ ਤਾਂ ਬਹੁਤ ਸਾਰੇ ਬਣਾ ਕੇ ਦਿੱਤੇ ਹੋਏ ਆ, ਘੱਟ ਤੋਂ ਘੱਟ 10 ਜਿਹੜੇ ਹੈ ਉਹ ਸਟੈਪ ਬਣਾ ਕੇ ਦਿੱਤੇ ਹੋਏ। ਇਹ 10 ਸਟੈਪਾਂ ਦੇ ਵਿੱਚ ਕਹਿ ਰਿਹਾ ਹੈ ਤੁਸੀਂ ਕਿਸੇ ਵੀ ਪ੍ਰਕਾਰ ਦੀ ਗਲਤੀ ਨਹੀਂ ਕਰਨੀ ਹੈ। ਜਿੱਦਾਂ ਜਿੱਦਾਂ ਪੈਰਾਗ੍ਰਾਫ ਵਿੱਚ ਦਿੱਤਾ ਹੋਏਗਾ, ਜਿੱਦਾਂ ਜਿੱਦਾਂ ਪੈਰਾਗ੍ਰਾਫ ਦੇ ਵਿੱਚ ਦਿੱਤਾ ਹੋਏਗਾ, ਸੇਮ ਟੂ ਸੇਮ ਉਵੇਂ ਟਾਈਪ ਕਰ ਸਕਦੇ ਹੋ। ਮੰਨ ਲਓ ਕਿ ਤੁਸੀਂ 9 ਮਿੰਟ ਦੇ ਵਿੱਚ ਸਾਰਾ ਕੁਝ ਟਾਈਪ ਕਰਤਾ, ਤਾਂ ਤੁਸੀਂ 1 ਮਿੰਟ ਦੇ ਵਿੱਚ ਯਦੀ ਤੁਹਾਨੂੰ ਕੋਈ ਗਲਤੀ ਮਿਲਦੀ ਹੈ ਤਾਂ ਤੁਸੀਂ ਉਹ ਗਲਤੀ ਜਿਹੜੀ ਹੈ ਉਹ ਸੁਧਾਰ ਸਕਦੇ ਹੋ। ਬੈਕ ਸਪੇਸ ਅਲਾਊ ਹੋਏਗਾ।
ਠੀਕ ਹੈ, ਬੈਕ ਸਪੇਸ ਅਲਾਉ ਹੋਏਗਾ ਤਾਂ ਆਪਦੀ ਗਲਤੀ ਜਿਹੜੀ ਹੈ ਤੁਸੀਂ ਸੁਧਾਰ ਸਕਦੇ ਹੋ। ਇਹਨੇ ਸਾਰੇ ਗਲਤੀਆਂ ਦੇ ਟਾਈਪ ਦੇ ਰੱਖੇ ਹੈ। ਪਹਿਲਾ ਟਾਈਪ ਕਹਿੰਦਾ ਹੈ ਫॉर एवरी ओमिशन ऑफ वर्ड, दूसरा कहता है फॉर एवरी एडिशनल वर्ड, मतलब कोई भी वर्ड तुसी ऐड नहीं कर सकते, कोई भी वर्ड तुसी सबट्रैक्ट नहीं कर सकते, किसी भी स्पैलिंग नू गलत नहीं कर सकते, किसी भी किसी भी लाइन नू रिपीट नहीं कर सकते। शैल जिवें 2 बारी है 2 बारी नहीं लिख सकते, 1 बारी है तो 1 बारी लिखना पएगा। किसी भी प्रकार के कोमा की गलती नहीं कर सकते, किसी भी प्रकार के डोट की गलती तुसी नहीं कर सकते, ठीक है। तुसी किसी भी प्रकार की गलती नहीं करनी, बस बिल्कुल आराम नाल करना है, ठीक है। इस गल का पूरा ध्यान रखना है। किसी भी प्रकार की कोई वड्डा अक्षर है छोटा नहीं लिख सकते, छोटा अक्षर है वड्डा नहीं लिख सकते, कोमा की जगह ते डोट नहीं लगा सकते, डोट की जगह ते कोमा नहीं लगा सकते, आई होप लिखा है तो होप आई नहीं लिख सकते, किसी इरिलेवेंट वर्ड नहीं लिख सकते, इरिलेवेंट मैटर नहीं लिख सकते। जिन्ना जैवें जैवें सेम टू सेम जैवें उत्ते दिख रहा होएगा ओवें ओवें ही तुसी टाइपिंग करनी है। तो आपदी प्रैक्टिस किसी भी सॉफ्टवेयर ते नहीं करनी है। जो बच्चे सॉफ्टवेयर ते स्पीड लैके आ रहे हैं ना 40 प्लस 45 प्लस, उन्हों की एक्चुअल स्पीड बनेगी 32-33 स्पीड बनेगी, मैं फिर कह रहा तुहानू, ठीक है। किसी ने भी सॉफ्टवेयर ते प्रैक्टिस नहीं करनी है। जिहड़ी आपदी प्रैक्टिस है पेपर ते करनी है, पेपर नू साइड विच रखना है, राइट साइड या लैफ्ट साइड या सामने, किसी भी जिते भी तुसी कंफर्टेबल हुंदे हो उत्थे रख सकते हो। सामने रखोगे मतलब कीबोर्ड नू थोड़ा पीछे करके थोड़ा जिहा उहदे सामने रखोगे तो तुसी जिहड़ा है वो कंफर्टेबल फील करोगे, ठीक है। कैंडीडेट नू इंस्ट्रक्शन है कि 35 की स्पीड होनी चाहिए है। जेड़ा भी फॉन्ट यूज़ किया होएगा, जेड़ा भी साइज़ होएगा, जेड़ा भी स्पेस होएगा, तुसी बिल्कुल छेड़खानी विचे नहीं करनी है। तो उसे ही स्पेस नाल, उसे ही जस्टिफिकेशन नाल, उसे ही अलाइनमेंट नाल तुसी लिखना है। विचे किसी भी प्रकार की किसी ने छेड़खानी नहीं करनी है, ठीक है। कैंडीडेट जेडे है वो आपदा मैटर रिवाइज कर सकते हैं, करैक्ट कर सकते हैं, मिसटेक या एरर जेड़ी है उन्होंने सही कर सकते हैं। एग्जामिनेशन हॉल विच बिल्कुल भी शोर शराबा नहीं करना है। सारा शोर शराबा जिहड़ा है वो कीबोर्ड का होएगा, ठीक है। उहदे विच जिवें तुसीं माइंड नूं आपदे सैट करना है वो तुहानूं असीं दस्सांगे, ठीक है। कल तो पूरे चांस है, कल तो तुहाडी फ्री वर्कशॉप जिहड़ी है बिल्कुल स्टार्ट हो जाएगी, तुहानूं बिल्कुल तैयार करके भेजांगे, ठीक है। बाय बाय, टेक केयर। इस तो बाद भी तुहाडे कोई रह जाण गल्लां तां तुसीं कमेंट बॉक्स विच कमेंट कर सकदे हो, ठीक है। ते आपदा ख्याल रखियो।